यह है ऑस्ट्रेलिया द नंबर वन रेडियो स्टेशन रेडियो हांजी रेडियो हांजी। सत श्रीकाल, एक बार फिर तो स्वागत है तुहाडा सारे जने दा रेडियो हांजी 1674 एएम। मैं विशाल विजय सिंह ते प्रोग्राम चल रहा ड्राइव थ्रू ते ड्राइव थ्रू दे विच साडा अगला सैक्शन एप्रीसीएशन सैक्शन जिहदे विच करदे हुंदे आपां एप्रीशिएट मेलबर्न दा कोई लोकल टैलेंट, मेलबर्न तों कोई इदां दा सज्जन जिहड़ा कोई अपनी कला दा मसारा बड़े सोहणे ही तरीके नाल कर रहा, उहनां नूं इत्थे आवाज़ मारी दी ते उहनां नाल करी दी आपां गल्लां बातां। पर अज साडी पहली आवाज़ ते साडे कोल बोड़े ने जिन्हां दी असीं आवाज़ दे विच गाणा सुन रहे हां। इहने जी बाई रणजीत बल होणी, रणजीत बल होणां दा गाणा तुसीं पहलां वी रेडियो हांजी दे उप्पर कल परसों वजदा सुणिया सीगा। बड़ी ही सोहनी आवाज़ ते बड़ा ही सोहना उपराला भी मैं इनू कहूँगा, गीत ते आवाज़ तो सोहना ही है। आप बाई हुणां नाल गलबात करते हैं। बाई जी सत श्री अकाल ते तुहाडा स्वागत है रेडियो हांजी 1674 एएम दे उप्पर। सत श्री अकाल विशाल भाई जी, थैंक यू एंड थैंक्स रेडियो हांजी फॉर हैविंग मी। भाई जी बहुत बहुत मुबारक तुहानू इस ट्रैक वास्ते, तेरे बोल बड़ा ही सोहना गाना है। तो पहलों तो अपने गाने बारे थोड़ा जिहा दसो, तो थोड़ा जिहा अपने बारे चानना पाओ, किन्ने चिर तो इत्थे रह रहे हो, तो ये जिहड़ी सोहनी तुसीं चिटक लाई आ गाणिआं वाली म्यूजिक वाली, ये कदों तो लगी है? भाई जी ये मतलब चिटक तो काफ़ी पुरानी है एक्चुअली, जिहड़ा आपां फ्रेंड सर्कल दे विच बैठे ताईं कोई फंक्शन वास्ते बोल लईदा सी। हाँ जी, पर इहनूं एज़ ए आपां हमेशा हॉबी रख्या। पर फिर हौली हौली जिवें कॉलेज लाइफ दे विच थोड़ा जिहा जिवें यूथ फेस्टिवल्स हो गए उत्थे थोड़ा जिहा आपां पार्टिसिपेट करना शुरू कीता, फिर कुछ रुझान भी होए कि बाद विच इत्थे 2007 च मैं इत्थे आ गया, ते थोड़े क रुझान होर करके ज्यादातर इस नूं आपां कैरियर नहीं कर सके। पर फिर ऐदा ही कुछ गैप तो बाद कुछ चंगे सज्जन मित्र जिन्हां ने पुछ कीता कि नहीं आपां जरूर जे तुसीं थोड़ा बहुत लिख लेंदे हो तां मेरे ख्याल च आपां इहनूं अगे लै के आउणा चाहीदा। बस उहनां सज्जना मित्रां दी बदौलत ते बस जिन्ना तिल फुल माड़ा मोटा लिख लईदा जी, ते माड़ी चंगी वाच बस तुहाडे सामणे जी। बाकी सज्जन मित्र वीर भरा बहुत वधिया, मतलब इन्ना प्यार दे रहे है कि इन्ना एक्सपेक्ट नहीं कीता, पर रियली गुड। हाँ जी भाई जी, चलता भी अच्कल वो है जो आप गा सकता तो आप लिख सकता, तो पर लिखने वाला भी वधिया बंदा चाहिए। बाकी तुहाडी कोशिश मैनूं वधिया लगी क्योंकि पहला मौका सीगा, पहले ट्रैक वाले बंदा सोचता कि जो कुछ मार्केट चल रहा उदा का ही गाया जाए या उदा का ही क्रिएट किया जाए। क्रिएट करना बहुत मुश्किल ही नहीं, दो चार गन्ना दो चार गोलियां की आवाज़ पा के, पर जो कदम सीगा इस पासे तुहानूं तो लगा नहीं थोड़ा रिस्की हो जूगा कि एक वड्डा कमर्शियली गाना रिलीज़ कर लगे हाँ, तो गाना भी थोड़ा इनू ऑफ बीट मनिया जाता, ये ऑफ बीट हैगा नहीं पर इनू कमर्शियल लैंगुएज ऑफ बीट कह देंगे ने कई लोग। हां जी भाई जी, पर मेरे ख्याल च वहाव दे विच सारे गाए जांदे आ, मजा तां ही है कि जे वहाव तो थोड़ा उल्ट वो बिल्कुल, ते मैनू थोड़ा के इह चीज ते चलो फकर भी है कि चंगे सज्जना नाल बैठना उठना सुभाग होया, कुछ पढ़ना लिखना थोड़ा के वधिया लगदा है। हां जी, ते कुछ एवें दा पढ़िया लिखिया ते कुछ एवें दा मतलब दिमाग च जां दिल च इह चीज उठे ही एवें दे कि मेरे ख्याल च मैं उवें दा नहीं गा सकदा, उवें दा नहीं लिख सकदा। हां जी, जो ज्यादातर मैनूं इह च जिवें मैनूं रूहदारी वाला वधिया लगदा कि हां जिहनूं अपने आप नूं मैं गा के मैनूं संतुष्टी हुंदी है कि हां यार वधिया, मतलब फैमिली च बह के आपां सज्जन मित्र जे कोई सराऊगा भी नहीं तां कोई माड़ा भी ना कवे, इह चीज नूं मैनूं वधिया लगदा। बाकी ठीक है, अजकल ट्रेंड चलता पिया वधिया, अपना हर एक वधिया अपने वालों वधिया करदा, पर जिवें मैनूं इह वधिया टेस्ट लगदा सो मैं कहा वी रिस्क दा चक्कर कोई नहीं है, सुन वाले पांच भी चंगे मिल जाण तां मेरे ख्याल तुसीं कामयाब जी। बिल्कुल बिल्कुल, जदों भाजी गाउण दी गल आउंदी आ तां आपां बड़े कमर्शियल हो गए आ, इक वड्डी रकम सानूं अदायगी करनी पैंदी आ, खास करके जदों बाहरले मुल्कां च बंदा रहिंदा रिसोर्सिस घट ने, सो बहुत पैसे लग जांदे ने, ते तुहाडे वर्गे होर भी कई सज्जण ने इत्थे जिहड़े वधिया वधिया गा सकदे ने वधिया लिख सकदे ने, बट है ना उस पक्खों मैं तैनूं लगदा वी वाहवा खर्चा हो जाणा, बहुत ही ज़्यादा कोशिशां करनियां पैणगियां जिहड़ियां कि करनियां ही पैणगियां। सो कमर्शियली पक्खों इत्थे रह के आ जिहड़ी शौंकां दी पूर्ती करनी वधिया रहि जांदा उस तरीके नाल? हाँ जी भाजी, मेरे ख्याल से शौक नूं जिंदा रखना बहुत जरूरी है, जे शौक तुहाडा जिंदा तां तुहाडा शौक ही भाई तुहानूं जिंदा रखदा, ते जे उहदे विच तुहानूं थोड़ा क जे इनवेस्ट करना भी पैंदा तां मेरे ख्याल च कोई गुरेज नहीं करना चाहीदा। हाँ जी, जिवें पर दूजी गल है कि जिवें मेरे सज्जन मित्र जिवें पहला कहा कि चाणा साहब ने इत्थे, बाकी मेरे इंडिया तों ने इत्थे मल्ली साहब ने, कुछ होर मेरे परस तों शेरबीर है ना, इदां बाद मेरे चंगे चंगे फ्रेंड है जिन्हां ने काफी मेरी हैल्प कीती, एक्चुअली गाइड भी चंगा कीता,
ਤੇ ਹਰਜੋਤ ਬਾਈ ਹੁਣੀ ਨੇ ਜਿਵੇਂ ਜਿਨ੍ਹਾਂ ਨੇ ਸਾਰਾ ਵੀਡੀਓ ਕੀਤਾ, ਮਿਊਜ਼ਿਕ ਆ ਸੰਗਾ ਬਾਈ ਨੇ ਇੰਡੀਆ ਤੋਂ, ਬਹੁਤ ਵਧੀਆ ਨੇ। ਮੈਨੂੰ ਮਤਲਬ ਇਹ ਨੀ ਕਹਿ ਸਕਦਾ ਕਿ ਮੈਨੂੰ ਮੇਰੇ ਵਾਸਤੇ ਬਹੁਤ ਮੈਨੂੰ ਕੋਈ ਕੋਸਟਲੀ ਪਿਆ, ਪਰ ਇੰਨਾ ਹੀ ਉਹਨਾਂ ਦੀ ਸਪੋਰਟ ਕਰਕੇ ਉਹਨਾਂ ਨੇ ਇਸ ਚੀਜ਼ ਨੇ ਮੈਨੂੰ ਥੋੜਾ ਪੁਸ਼ ਕੀਤਾ ਕਿ ਹਾਂ ਯਾਰ ਕਰਨਾ ਚਾਹੀਦਾ। ਪਰ ਮਤਲਬ ਜੇ ਤੁਹਾਡੇ ਚ ਹੋਬੀ ਹੈਗੀ ਆ, ਜੇ ਆਪਾਂ ਜੇ ਉਹ ਚੀਜ਼ ਨੂੰ ਆਪਾਂ ਜਿੰਦਾ ਰੱਖਣਾ ਹੈ ਤਾਂ ਥੋੜਾ ਜੇ ਆਪਾਂ ਨੂੰ ਇਨਵੈਸਟ ਕਰਨਾ ਵੀ ਪੈ ਜੇ, ਤਾਂ ਜੇ ਹੁਣ ਮੈਂ ਕੀਤਾ ਵੀ ਆ ਤਾਂ ਮੈਨੂੰ ਉਹ ਚੀਜ਼ ਚ ਸਕੂਨ ਵੀ ਹੈਗਾ ਕਿ ਯਾਰ ਹਾਂ ਠੀਕ ਆ, ਮੈਨੂੰ ਵਧੀਆ ਲੱਗ ਰਿਹਾ, ਮੈਨੂੰ ਉਹ ਰਿਗਰੈਟ ਨੀ ਹੋ ਰਿਹਾ ਕਿ ਯਾਰ ਮੈਂ ਪੈਸੇ ਖਰਚੇ ਆ ਜਾਂ ਇਹ ਹੈ। ਜਿਵੇਂ ਗਾਣਾ ਆ ਤੁਹਾਡਾ ਤੇਰੇ ਬੋਲ ਤੇ, ਇਹ ਜਿਹੜਾ ਖਿਆਲ ਬੜੇ ਸੋਹਣੇ ਨੇ, ਤੇ ਇਹ ਕਦੋਂ ਆੜੇ ਸੀਗੇ ਤੁਹਾਨੂੰ ਕਿ ਜਾਂ ਫਿਰ ਇਹ ਆਪ ਲਿਖੇ ਨੇ ਕਿ ਹੁਣ ਕੁਝ ਕ੍ਰੀਏਟ ਕਰਨਾ ਤੇ ਇਸ ਕਰਕੇ ਕੋਈ ਨਵੀਂ ਚੀਜ਼ ਕ੍ਰੀਏਟ ਕੀਤੀ ਜਾਵੇ, ਜਾਂ ਪਹਿਲਾਂ ਦੇ ਖਿਆਲ ਆੜੇ ਸੀਗੇ ਸਾਂਭ ਕੇ ਰੱਖੇ ਸੀਗੇ ਕਿਸੇ ਮੌਕੇ ਲਈ? ਨਹੀਂ ਜੀ, ਐਕਚੁਲੀ ਇਹ ਮਤਲਬ ਜਿਹਨੂੰ ਆਪਾਂ ਕਹਿ ਸਕਦੇ ਹਾਂ ਕਿ 2011-12 ਦੀ ਗੱਲ ਆ, ਸਿਰਫ ਸੰਸਾਂਦਾ ਲਿਖ ਕੇ ਮੈਂ ਛੱਡਤਾ। ਉਸ ਤੋਂ ਬਾਅਦ ਵਿੱਚ ਏਦਾਂ ਹੀ ਬਸ ਆਪਾਂ ਇੱਕ ਪਾਰਟੀ ਤੇ ਬੈਠੇ ਸੀ ਤਾਂ ਮਤਲਬ ਇਹਨੂੰ ਆਪਾਂ ਕੈਰੀ ਔਨ ਕਰ ਲਿਆ, ਫਿਰ ਉਸ ਤੋਂ ਬਾਅਦ ਮਤਲਬ ਏਦਾਂ ਹੀ ਇੱਕ ਇੱਕ ਕਰਕੇ ਆਪਾਂ ਇਹਨੂੰ ਗੀਤ ਕੰਪਲੀਟ ਕਰ ਲਿਆ, ਤੇ ਬਸ ਸਲੋਲੀ ਸਲੋਲੀ ਹੋਇਆ। ਪਰ ਇਹ ਨੀ ਕਿ ਮੈਂ ਇੱਕ ਦਿਨ ਚ ਬੈਠ ਕੇ ਆਖਾਂ ਕਿ ਮੈਂ ਸੁਬਹ ਬੈਠਾ ਸ਼ਾਮ ਨੂੰ ਲਿਖਤਾ ਜਾਂ ਇੱਕ ਘੰਟੇ ਚ ਲਿਖਤਾ। ਇਹ ਆਪਣੇ ਆਪ ਹੀ ਇੱਕ ਆਪਣੇ ਆਪ ਹੀ ਤੁਹਾਡੇ ਜਿਸ ਤਰ੍ਹਾਂ ਔੜੇ ਹੁੰਦੇ ਆ, ਆਪਣੇ ਆਪ ਹੀ ਦਿਲ ਚੋਂ ਉਭਰੇ ਨੇ, ਆਪਣੇ ਆਪ ਹੀ ਇੱਕ ਮਤਲਬ ਸਫ਼ੇ ਤੇ ਆ ਗਏ, ਆਪਣੇ ਆਪ ਹੀ ਇਹ ਬੋਲ ਬਣ ਗਏ, ਤੇਰੇ ਸਾਰੇ ਬੋਲ ਪੁਗਾ ਦੂੰਗਾ, ਤੂੰ ਕਹਿਣਾ ਮੈਂ ਨਹੀਂ ਮੰਨਦੀ। ਜੇ ਮੈਂ ਆਖਾਂ ਤੇਰੇ ਸਾਰੇ ਬੋਲ ਪੁਗਾ ਦੂੰਗਾ, ਤੂੰ ਕਹਿਣਾ ਮੈਂ ਨਹੀਂ ਮੰਨਦੀ। ਜੇ ਮੈਂ ਆਖਾਂ ਇਹ ਤਾਰੇ ਤੋੜ ਲਿਆ ਦੂੰਗਾ, ਤੂੰ ਕਹਿਣਾ ਗੱਲ ਕਰ ਚੰਨ ਦੀ। ਤੇਰੇ ਲਈ ਮੈਂ ਅੰਬਰ ਚੋਂ ਖਿੱਚ ਲਿਆ ਰੰਗ ਸੱਤੇ, ਇੱਕ ਬਣਾ ਦੂੰ ਹਾਰ ਝੁਮਕੇ ਇੱਕ ਟਿੱਕਾ ਤੇਰੇ ਮੱਥੇ, ਇੱਕ ਬਣਾ ਦੂੰ ਹਾਰ ਝੁਮਕੇ ਇੱਕ ਟਿੱਕਾ ਤੇਰੇ ਮੱਥੇ। ਜੇ ਮੈਂ ਆਖਾਂ ਤੇਰੇ ਪੈਰੀ ਫੁੱਲ ਵਿਛਾ ਦੂੰਗਾ, ਤੂੰ ਕਹਿਣਾ ਮਖਮਲ ਤਰ ਦਈ, ਤੂੰ ਕਹਿਣਾ ਮਖਮਲ ਤਰ ਦਈ। ਕਿਆ ਬਾਤ ਹੈ, ਕਿਆ ਬਹੁਤ ਹੀ ਬਹੁਤ ਹੀ ਬਹੁਤ ਹੀ ਸੋਹਣਾ ਭਾਜੀ, ਬਹੁਤ ਹੀ ਜ਼ਿਆਦਾ ਖੂਬਸੂਰਤ। ਅਤੇ ਜੇ ਆਪਾਂ ਗੱਲ ਕਰੀਏ, ਜਿੱਦਾਂ ਬਹੁਤ ਸੋਹਣੀ ਤੁਹਾਡੀ ਆਵਾਜ਼ ਆ, ਅਤੇ ਤੁਸੀਂ ਕਾਫੀ ਲੰਬਾ ਸਮਾਂ ਲੱਗਦਾ ਰਿਆਜ਼ ਵੀ ਕੀਤਾ, ਅਤੇ ਤੁਸੀਂ ਟਾਈਮ ਕੱਢਦੇ ਹੁੰਦੇ ਹੋਣੇ ਆ ਇੱਦਾਂ ਹੀ, ਅਤੇ ਹੁਣ ਤਾਂ ਸੁਭਾਅ 'ਚ ਹੋ ਗਈ ਉਹ ਚੀਜ਼ ਕਿ ਕਰਨਾ ਹੀ ਕਰਨਾ। ਹਾਂਜੀ, ਥੋੜਾ ਬਹੁਤਾ ਕੱਢ ਲਈਦਾ ਜੀ, ਜਿੰਨਾ ਕੁ ਅਸੀਂ ਬਿਜ਼ੀ ਰੁਝਾਨ ਵਿੱਚੋਂ ਟਾਈਮ ਮਿਲਦਾ ਥੋੜਾ ਬਹੁਤਾ ਟਾਈਮ ਕੱਢ ਲਈਦਾ। ਪਰ ਉਹੀ ਹੈ ਕਿ ਥੋੜਾ ਬਹੁਤਾ ਸਿੱਖਣ ਦਾ ਮੌਕਾ ਮਿਲ ਗਿਆ ਸੀ। ਮੇਰੇ ਕੁਝ ਇੰਡੀਆ 'ਚ ਬਹੁਤ ਵਧੀਆ ਨੇ ਸੱਜਣ ਮਿੱਤਰ, ਜਿਹੜੇ ਪੰਜਾਬ ਦੇ ਜਿਹੜੇ ਟੋਪ ਦੇ 2-3 ਜਿਹੜੇ ਕਲਾਸੀਕਲ ਸਿੰਗਰਸ ਆ, ਉਹਨਾਂ ਵਿੱਚ ਉਹਨਾਂ ਦਾ ਨਾਮ ਆਉਂਦਾ, ਗੌਰਵ ਕੁਮਾਰ ਕੋਹਲੀ ਨੇ, ਬਹੁਤ ਵਧੀਆ ਨੇ। ਤੇ ਉਹਨਾਂ ਦੀ ਥੋੜੀ ਬਹੁਤੀ ਗਾਈਡੈਂਸ ਕਰਕੇ ਤੇ ਬਿਜ਼ੀ ਰੁਝਾਨ 'ਚ ਥੋੜਾ ਬਹੁਤਾ, ਚਲੋ ਜਿੰਨਾ ਕੁ ਸੁਰ ਨੂੰ ਆਪਾਂ ਸਮਝ ਸਕਦੇ ਆ ਓਨੀ ਕੁ ਕੋਸ਼ਿਸ਼ ਕੀਤੀ ਆ ਜੀ। ਹਾਂਜੀ, ਵੈਰੀ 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 ਨਾਈਸ ਭਾਜੀ, ਵੈਰੀ ਨਾਈਸ। ਤੇ ਜੇ ਆਪਾਂ ਗੱਲ ਕਰੀਏ ਹੁਣ ਆਉਣ ਵਾਲੇ ਜਿਹੜੇ ਤੁਹਾਡੇ ਗਾਣੇ ਹੋਣਗੇ, ਵੈਸੇ ਵੇਖ ਲਓ ਕਾਲੀ ਝਾਟੀ ਪੈ ਜਾਂਦੀ ਤੁਹਾਡੇ, ਇੰਨੇ ਪੈਸੇ ਲੱਗੇ, ਇੰਨੀ ਮਿਹਨਤ ਲੱਗੀ, ਤੇ ਮੈਂ ਝਾਟੀ ਕਹਿੰਦਾ ਵੀ ਆਉਣ ਵਾਲਾ ਗਾਣਾ ਅਗਲਾ, ਪਰ ਇਹ ਕਿਉਂਕਿ ਏਡੀ ਸੋਹਣੀ ਤੁਹਾਡੀ ਆਵਾਜ਼ ਆ, ਏਡੇ ਸੋਹਣੇ ਬੋਲ ਨੇ, ਤੇ ਫਿਰ ਚਾਹ ਬੰਦੇ ਨੂੰ ਰਹਿੰਦਾ ਵੀ ਗਾਂਹ ਵੀ ਆਉਣ ਵਾਲੀਆਂ ਚੀਜ਼ਾਂ ਸੋਹਣੀਆਂ ਹੋਣਗੀਆਂ, ਤੇ ਗਾਂਹ ਹੋਰ ਕੀ ਝੋਲੀ ਪਾ ਰਹੇ ਤੁਸੀਂ ਮੈਲਬਨ ਵਾਲਿਆਂ ਦੀ? ਇੱਕ ਦੋ ਲਾਈਨ ਅਪ ਕਰੇ ਆ ਜੀ, ਹੋਪਫੁਲੀ ਅਸੀਂ ਡਿਸਾਈਡ ਕਰਾਂਗੇ ਹੁਣ ਵੇਖੋ ਕਿਹੜਾ ਕਰਦੇ ਆ। ਇੱਕ ਤਾਂ ਮੈਲਬਨ ਦੇ, ਇੱਕ ਤਾਂ ਬੇਸਿਕਲੀ ਮੈਲਬਨ ਦੇ ਉੱਪਰ ਹੀ ਲਿਖਿਆ ਗਿਆ, ਤੇ ਉਹਨੂੰ ਸ਼ਾਇਦ ਅਸੀਂ ਉਹਨੂੰ ਨਹੀਂ, ਤੇ ਇੱਕ ਗੀਤ ਅਸੀਂ ਪਹਿਲਾਂ ਯੂਟਿਊਬ ਤੇ ਅਪਲੋਡ ਕੀਤਾ ਸੀ, ਤੇ ਉਹਨੂੰ ਅਸੀਂ ਹੋ ਸਕਦੇ ਆ ਕਿ ਅਸੀਂ ਉਹਨਾਂ ਦੋਨਾਂ ਚੋਂ ਇੱਕ ਦੋ ਹੈਗੇ ਆ, ਵੇਖੋ ਬੈਠ ਕੇ ਗੱਲ ਕਰਾਂਗੇ ਆਪਾਂ ਸੱਜਣ ਮਿੱਤਰ ਸਾਰੇ, ਸਲਾਹ ਲਵਾਂਗੇ ਕਿ ਕਿਹੜੇ ਨੂੰ ਆਪਾਂ ਕੰਟੀਨਿਊ ਕਰਨਾ ਚਾਹੀਦਾ। ਡੈਫੀਨੇਟਲੀ ਜੀ
ਜੇ ਤੁਹਾਡਾ ਇੱਦਾਂ ਪਿਆਰ ਮਿਲਦਾ ਰਿਹਾ ਤਾਂ ਛੇਤੀ ਇੱਕ ਅੱਧਾ ਸੌਂਗ ਆਪਾਂ ਜਲਦੀ ਲੈ ਕੇ ਆਵਾਂਗੇ। ਹੋਰ ਜੀ, ਜਦੋਂ ਤੁਸੀਂ ਯੂਟਿਊਬ ਦੀ ਗੱਲ ਕੀਤੀ ਤੇ ਉੱਥੇ ਤੁਸੀਂ ਹੋਰ ਵੀ ਹਨਾ ਇੱਕ ਦੋ ਸੌਂਗ ਜਿਹੜੇ ਗਾ ਕੇ ਪਾਏ ਨੇ, ਦੋ ਹੋਰ ਨੇ, ਤੇ ਉਹਦੇ ਵਿੱਚ ਇੱਕ ਗਾਣਾ ਸੀਗਾ ਤੂੰ ਬੋਲਦਾ ਹੀ ਨਹੀਂ, ਜਦੋਂ ਮੈਂ ਦੇਖ ਰਿਹਾ ਸੀਗਾ ਤੇ ਮੈਨੂੰ ਬੜਾ ਹੀ ਸੋਹਣਾ ਉਹ ਖਿਆਲ ਵੀ ਆ ਤੇ ਬੜਾ ਹੀ ਸੋਹਣੀ ਤੁਹਾਡੀ ਆਵਾਜ਼ ਦੇ ਨਾਲ ਉਹ ਰਚ ਮਿਚ ਗਿਆ ਆ, ਤੇ ਜੇ ਤੁਸੀਂ ਉਹਦੀ ਸਾਂਝ ਪਾਓ ਤੇ ਬੜੀ ਬੜੀ ਮਿਹਰਬਾਨੀ ਹੋਊਗੀ। ਹਾਂ ਜ਼ਰੂਰ ਜ਼ਰੂਰ ਜੀ ਭਾਈ ਜੀ। ਗੱਲਾਂ ਕਰਨੀਆਂ ਬੜੀਆਂ ਨੇ ਪਰ ਤੂੰ ਬੋਲਦਾ ਹੀ ਨਹੀਂ, ਗੱਲਾਂ ਕਰਨੀਆਂ ਬੜੀਆਂ ਨੇ ਪਰ ਤੂੰ ਬੋਲਦਾ ਹੀ ਨਹੀਂ, ਲੁਕਾਇਆ ਦਿਲ ਅੰਦਰ ਤੂੰ ਕੀ ਕੁੰਡੀ ਖੋਲਦਾ ਹੀ ਨਹੀਂ, ਲੁਕਾਇਆ ਦਿਲ ਅੰਦਰ ਤੂੰ ਕੀ ਕੁੰਡੀ ਖੋਲਦਾ ਹੀ ਨਹੀਂ, ਗੱਲਾਂ ਕਰਨੀਆਂ ਬੜੀਆਂ ਨੇ ਪਰ ਤੂੰ ਬੋਲਦਾ ਹੀ ਨਹੀਂ। ਉਹ ਬਸ ਪੜ੍ਹਦਿਆਂ ਪੜ੍ਹਦਿਆਂ ਹੀ ਜਿਵੇਂ ਆਪਣੇ ਆ ਵੀ ਇੱਕ ਖਿਆਲ ਉੱਭਰਨੇ ਸ਼ੁਰੂ ਹੋ ਗਏ ਤੇ ਉਹ ਖਿਆਲ ਬਸ ਏਦਾਂ ਹੀ ਕਦੀ ਕਵਿਤਾਵਾਂ ਦੇ ਤੇ ਕਦੀ ਇੱਕ ਦੋ ਸਥਰੇ ਦੇ ਵਿੱਚ ਏਦਾਂ ਹੀ ਆਉਣੇ ਸ਼ੁਰੂ ਹੋ ਗਏ, ਬਸ ਉਹਨਾਂ ਨੂੰ ਏਦਾਂ ਲਿਖ ਲਈਦਾ ਸੀ, ਕਦੀ ਉਹਨੂੰ ਗੁਣਗੁਣਾ ਲਈਦਾ ਸੀ, ਤੇ ਬਸ ਏਦਾਂ ਹੀ ਸਫ਼ਰ ਚੱਲਦਾ ਰਿਹਾ ਜੀ ਹੌਲੀ ਹੌਲੀ। ਕੋਈ ਹੈ ਕਵਿਤਾਵਾਂ ਜੋ ਤੁਸੀਂ ਸਾਡੇ ਸਰੋਤਿਆਂ ਨਾਲ ਸਾਂਝੀ ਕਰ ਸਕੋ? ਹਾਂਜੀ, ਕਵਿਤਾਵਾਂ ਤਾਂ ਹੈਗੀਆਂ ਨੇ ਕਾਫੀ, ਮੈਂ ਕਿਉਂਕਿ ਜਿਹੜੇ ਤੁਸੀਂ ਬੋਲ ਲਿਖੇ ਨੇ ਗਾਣੇ ਦੇ ਉਹ ਤੋਂ ਲੱਗਦਾ ਵੀ ਜਿਹੜੀਆਂ ਕਵਿਤਾਵਾਂ ਹੋਣਗੀਆਂ ਉਹ ਵੀ ਬਾ ਕਮਾਲ ਹੀ ਹੋਣਗੀਆਂ। ਬਸ ਏਦਾਂ ਹੀ ਥੋੜਾ ਬਹੁਤਾ ਕਰ ਲਈਦਾ। ਹਾਂਜੀ, ਰਣਜੀਤ ਬੱਲ ਹੋਣਾ ਦੇ ਨਾਲ, ਰਣਜੀਤ ਬੱਲ ਹੋਣੀ ਮੈਲਬਨ ਵਿਕਟੋਰੀਆ ਦੇ ਰਹਿਣ ਵਾਲੇ ਨੇ ਤੇ ਆਪਣੇ ਸੋਹਣੇ ਸ਼ੌਂਕ ਨੂੰ ਬੜੇ ਹੀ ਸੋਹਣੇ ਤਰੀਕੇ ਦੇ ਨਾਲ ਤੁਹਾਡੇ ਸਾਰਿਆਂ ਸਾਹਮਣੇ ਉਹਨਾਂ ਨੇ ਪੇਸ਼ ਕੀਤਾ ਹੈ। ਤੇਰੇ ਬੋਲ ਗਾਣਾ ਲੈ ਕੇ ਜਿਹੜਾ ਹਾਜ਼ਰ ਹੋਏ ਨੇ ਕੁਝ ਦਿਨ ਪਹਿਲਾਂ, ਬੜੀ ਹੀ ਸੋਹਣੀ ਇਹਦੀ ਪ੍ਰਤੀਕਿਰਿਆ ਵੀ ਸੋਸ਼ਲ ਮੀਡੀਆ ਦੇ ਉੱਪਰ ਜਾਂ ਯੂਟਿਊਬ ਦੇ ਉੱਪਰ ਮਿਲ ਰਹੀ ਹੈ। 172,000 ਲੋਕਾਂ ਨੇ ਹੁਣ ਤੱਕ ਇਹਨੂੰ ਸੁਣ ਲਿਆ, ਜਿਹੜੀ ਕਿ ਬੜੀ ਹੀ ਸੋਹਣੀ ਗੱਲ ਆ, ਬੜੀ ਸੋਹਣੀ ਕੋਸ਼ਿਸ਼ ਨੂੰ ਸਾਰੇ ਜਣਿਆਂ ਨੇ ਜਿਹੜਾ ਕਿ ਬੂਰ ਦਿੱਤਾ। ਜੀ ਬਾਈ ਜੀ, ਹਾਂਜੀ, ਦੋ ਕੁ ਤੁਹਾਨੂੰ ਮੈਂ ਸੁਣਾ ਦਿੰਦਾ ਜੀ। ਹਾਂਜੀ, ਜਦ ਤੱਕ ਰਹੇਗਾ ਸਾਗਰ, ਜਦ ਤੱਕ ਰਹੇਗਾ ਸਾਗਰ ਲਹਿਰਾਂ ਵੀ ਰਹਿਣਗੀਆਂ, ਜਦ ਤੱਕ ਰਹੇਗਾ ਸਾਗਰ ਲਹਿਰਾਂ ਵੀ ਰਹਿਣਗੀਆਂ, ਜ਼ੁਬਾਨ ਤੇ ਘੁਲੇਗੀ ਮਿਸ਼ਰੀ, ਜ਼ੁਬਾਨ ਤੇ ਘੁਲੇਗੀ ਮਿਸ਼ਰੀ ਪਰ ਜ਼ਹਿਰਾਂ ਵੀ ਰਹਿਣਗੀਆਂ, ਕੋਈ ਪੜੂ ਕਸੀਦੇ ਦਿਨ ਰਾਤੀ, ਕੋਈ ਪੜੂ ਕਸੀਦੇ ਦਿਨ ਰਾਤੀ ਤੇ ਕੋਈ ਖੜ ਮੋੜ ਤੇ ਭੰਡੇਗਾ। ਬਹੁਤਾ ਫਿਕਰ ਨਾ ਕਰੀ ਦੋਸਤਾ, ਇਹ ਵਕਤ ਕੁਝ ਇੰਜ ਹੀ ਲੰਘੇਗਾ। ਦੂਜੀ ਮਿੱਤਰਾ ਐਸੇ ਕੰਮ ਨਾ ਕਰ, ਤੂੰ ਸੱਜਣਾ ਐਸੇ ਕੰਮ ਨਾ ਕਰ ਛੇਤੀ ਮਰ ਜਾਵੇਗਾ, ਮਿੱਤਰਾ ਐਸੇ ਕੰਮ ਨਾ ਕਰ ਛੇਤੀ ਮਰ ਜਾਵੇਗਾ, ਮਿੱਟੀ ਦੇ ਵਿੱਚ ਹੋਵੇਗਾ ਜਾਂ ਸੜ ਜਾਵੇਗਾ, ਘਰ ਤੋੜ ਕੇ ਮਿੱਤਰਾਂ ਦੇ ਇੱਕ ਮਹਿਲ ਬਣਾ ਲੇਗਾ, ਤੂੰ ਘਰ ਤੋੜ ਕੇ ਮਿੱਤਰਾਂ ਦੇ ਇੱਕ ਮਹਿਲ ਬਣਾ ਲੇਗਾ, ਪਰ ਫਿਰ ਕਿਸ ਨੂੰ ਸੱਦਾ ਭੇਜੇਗਾ ਤੇ ਕਿਸ ਦੇ ਘਰ ਜਾਵੇਗਾ, ਮਿੱਤਰਾ ਐਸੇ ਕੰਮ ਨਾ ਕਰ ਛੇਤੀ ਮਰ ਜਾਵੇਗਾ। ਕਿਆ ਬਾਤ ਹੈ ਜੀ, ਕਿਆ ਕਹਾਣੀਆਂ, ਇੱਕ ਕਹਾਣੀਆਂ ਪੱਤੇ ਰਲ ਕੇ ਸਹਿ ਜਾਣ ਤੂਫਾਨਾਂ ਨੂੰ, ਕਹਾਣੀਆਂ ਪੱਤੇ ਰਲ ਕੇ ਸਹਿ ਜਾਣ ਤੂਫਾਨਾਂ ਨੂੰ, ਜੇ ਕੱਲਾ ਰਹਿ ਗਿਆ ਸ਼ਾਖ ਤੇ ਇੱਕ ਬੁੱਲੇ ਨਾਲ ਝੜ ਜਾਵੇਗਾ, ਮਿੱਤਰਾ ਐਸੇ ਕੰਮ ਨਾ ਕਰ ਛੇਤੀ ਮਰ ਜਾਵੇਗਾ। ਆਪਣੇ ਸਫ਼ਰ ਤੇ ਤੁਰਦੇ ਰਹੋ ਤੇ ਸਾਡੇ ਰੇਡੀਓ ਹਾਂਜੀ ਵੱਲੋਂ, ਰੇਡੀਓ ਹਾਂਜੀ ਸੁਣ ਰਹੇ ਸਾਰੇ ਵੱਲੋਂ ਤੁਹਾਨੂੰ ਬਹੁਤ ਸ਼ੁਭ ਇੱਛਾਵਾਂ। ਥੈਂਕ ਯੂ ਜੀ ਭਾਜੀ, ਥੈਂਕ ਯੂ ਰੇਡੀਓ ਹਾਂਜੀ ਐਂਡ ਸਾਰੇ ਵੀਰ ਭਰਾ ਸੱਜਣ ਜਿਨ੍ਹਾਂ ਨੇ ਇੰਨਾ ਪਿਆਰ ਦਿੱਤਾ, ਸੁਣਿਆ ਸੁਲਾਇਆ ਤੇ ਤੁਸੀਂ ਮੌਕਾ ਦਿੱਤਾ ਜੀ ਆਪਣੇ ਸਰੋਤਿਆਂ ਦੇ ਰੂਬਰੂ ਹੋਣ ਦਾ, ਤੇ ਮਿਹਰਬਾਨੀ ਬਹੁਤ ਬਹੁਤ। ਥੈਂਕ ਯੂ ਸੋ ਮਚ, ਥੈਂਕ ਯੂ ਜੀ ਭਾਜੀ, ਥੈਂਕ ਯੂ, ਧੰਨਵਾਦ। ਸੋ ਦੋਸਤੋ, ਇਹ ਸਨ ਸਾਡੇ ਨਾਲ ਰਣਜੀਤ ਬੱਲ ਹੋਣੀ।
ਇਹ ਹੈ ਆਸਟ੍ਰੇਲੀਆ ਦਾ ਨੰਬਰ 1 ਰੇਡੀਓ ਸਟੇਸ਼ਨ ਰੇਡੀਓ ਹਾਂਜੀ।